अस्सलाम वालेकुम जी, उम्मीद है कि सारे दोस्त बाप ठीक ठाक हो सन ते खैर नाल हो सन। ते दुआ है कि अल्लाह ताला तुहानू सारा को अपने हिफ्ज़ तो अमान विच रखे, खसूसी तौर जिहड़े भी दोस्त अहबाब जो भी हैं मुसलमान भरा बीमार हैं, अल्लाह ताला तुम्हा को मौला अली दे सदके शिफा अता फरमावे, आमीन जी। बिस्मिल्लाह पढ़ते जी व्लॉग को स्टार्ट करें पे। दुआ स्पेशली इस गलू मंगी है दोस्तों, जो मेरा एक दोस्त है, बहुत ही प्यारा दोस्त, नहायत ही शरीफ दोस्त, वो जी बहुत बीमार है दोस्तों। मैं उससे पहले पता कोई ना आई होता, कोई महीना दो हो गए, कोई इलाज वगैरह उनके चलते पे। मैं कोई दोस्त सुबह पता लग गया है जो भाई उनकी हालत बहुत ही सीरियस है, जिमें मैं सवेरे मिली है खबर, मैं बहुत ही परेशान ते बहुत ही अफसोस थी दिल में, जो बहुत ही एक लायक नाइस ते मेहनती बचाई सारा दोस्त ही असा कट्ठे पढ़ते रहे हैं। ते बस जिमें मैं पता लगे दोस्तों रिहा के नहीं गया, बस चलते पाए मुंडे को चलते जी मिलते हैं उनके वास्ते जी, दुआ करने हैं कि अल्लाह ताला जी उन्हें सेहत देवे, तंदुरुस्ती देवे, ते उस बीमारी को आज़ाद करे। देख लो जी असं बाबा अपनी पक्की ते चढ़ चुके हैं, असं कच्ची तो पक्की ते हुण जी चलते पाए इंशाल्लाह जी उन्दे कोल। तकरीबन 11:30 का टाइम थी चुके, मैं अपने वाल कैमरा इस गल नहीं की बैठा जो वाल थी मैं मोबाइल तो दूर ते आवाज़ च असल कैच नहीं थी दी। इसी गलू चलो हम कैमरा मेरे माइक मेरे नाल है, मोबाइल मेरे मुँह के नाल है, ताकि आवाज़ सही आती पी उसी कंपनी वाल होंगी हवा, शायद चस्ता पता ना लगे। तो बाकी देख लो दोस्तों चलते पाए असं, पहले एक होर दोस्त है अपना नैश साहब, उन्होंने कॉल की थी है, उन्हें आखा जी मैं रेडी हाँ तो तुस आ जाओ आप चलते हैं जी, बल्कि मैं पूरा सही हूँ मैं नैश साहब यार याद जी रहे भाई हसनैन तो बहुत बीमार है, मैं जी जरूर चलते हैं इंशाल्लाह, ताकि शिफा था उस हाल जो करना है उन्हें करना है, लेकिन अपनी एक कोशिश होती है कि मैं उनको दुआ करूँ जो कुछ हो सके वो करूँ। मजीद इंशाल्लाह जी चलते हैं अपने दोस्त नैश साहब को, तो जी उन्ना कुछ है सूद वाल चलते हैं जी अपने यार को जी। वीडियो अच्छी लगे तो लाइक करे सो, शेयर करे सो, तो कमेंट में मेरे उस भाई जरा बीमार है उनके वास्ते दुआ जरूर करे सो। इंशाल्लाह जी चलते हैं, चलते नैश साहब को तो कुछ ही चल पीते हैं इंशाल्लाह। तो वैसे इस याद आए मैं तो जो मैं ना मशीन ही कोई नहीं फिर वही आई, तो हम जी चलते हैं पहले चलते जी हमाम ते दाढ़ी पे जी मशीन चलवा लीए बात करवा लीए बात चलते हैं चला के। मैं जी अपने बस्ती जी नज़दीक है बस्ती बेहली सी पहुँच गया भी इंशाल्लाह जी, तो जी मशीन पे मेरे दाढ़ी पे फिलहाल जी इंशाल्लाह चलते हैं जी। हाँ जी अपना जी दोस्तों खत वगैरह से हो गया दाढ़ी तो सी मशीन फरा गई थी, बस जी हूँ पुज पे अपने यार को तो वाल चलते हैं जी चल जी अगर। अपन दोस्तों से आ गए हूँ इतने अड्डे ते मोटरसाइकिल लेने पे असं बढ़ने, तो नए साहब ने कॉल की है जी असा आख्या मैं आख्या जो तू थी आ जा अड्डे ते मैं कुछ आते पे कर लै ताकि चलो तो नहीं मेरा मोटरसाइकिल का इंजन हो जा सी, अपन जी बाकी कम से बैठ ले सू वो जी हूँ जी हैड जी खुलेंदे पेन से ते बस वो आपका कम शम हो गया तो आप जी चलते हैं इंशाल्लाह जी नए से बाह वन तो वाल चलते हैं आप जी आपके यार का। इंदा दोस्तों से हेड खुल गया सी तकरीबन सिंह के रिंग थी सन तो कोई मसला है वालों का उत्थी सी, तो बस हूँ उस्ताद हो रही है करे सन तो नए साहब आप लोग पुजते पे तो वाल जी इंशाल्लाह जी आप चलते हैं अपने यार को जी। मैं दोस्तों हूँ आ गया सी अड्डे ते, मैं अड्डे दे जेड़ा मेरा चौक के अड्डे दा मैं उत्थे बैठा जी, नैश साहब ने कॉल की जी तू आ जा इत्थे अड्डे ते थोड़े पां दौरा कर, तो मेरा जी एक छोटा जिहा उसका काम है मैं वो कर लवां जल्दी जल्दी तो वाला आप चलने अपने यार को। ये वेखो जी मरियम नवाज का जी फोटो लगा खड़ा है जी मुबारकबाद लेंदे पैन सी साढ़े एम एन ए एम पी साहब
ਬੰਨੇ ਦੀ ਅਗਰ ਸ਼ਕਲ ਚੰਗੀ ਨਾ ਹੋਵੇ ਤਾਂ ਬੰਦਾ ਗਾਲ ਤਾਂ ਬੰਦਾ ਗਾਲ ਤਾਂ ਬੰਦਾ ਸੀ ਦਿਕਾਰਨਾ ਦੇ 7700 ਤੇ ਕੂੜ ਮਾਰੇ ਤੇ 7700 ਤੇ ਕੂੜ ਮਾਰੇ ਹੁੰਦੀ ਨਹੀਂ ਤੂੰ ਜਿਹੜੇ ਮਰਜ਼ੀ ਆਏ ਤੇ ਮੈਂ ਕੋ ਕਿਹਾ ਹੈ ਮੈਂ ਇੱਕ ਬਾਗੀ ਸਾਹਿਬ ਨੂੰ ਖਾਈ ਆਂਦਾ ਪੀ ਤੇ ਕਿ ਤੂੰ ਗਾਲ ਨੂੰ ਮੈਂ ਚੌਕ ਬਹੁਤ ਆਂਦਾ ਪੀ ਮੈਂ ਉਹ ਤੂੰ ਇੱਥੇ ਆ ਗਿਆ 2 ਕਿਲੋਮੀਟਰ ਸਫ਼ਰ ਕਰਦੇ ਮੈਂ ਇੱਥੇ ਆ ਗਿਆ ਕਿੰਨਾ 2 ਕਿਲੋਮੀਟਰ ਚਲੋ ਚਲੋ ਕੀ ਹਾਲ ਤਾਂ ਬੇਦਾ ਕਿਤੇ ਤੱਕ ਲਗਾਏ ਠੀਕ ਹੈ ਉਹ ਦਿਖਾ ਮੰਡੀ ਜਾ ਕੇ ਦੇ ਕੋਨ ਲਾਹ ਸਲਵਾਰ ਦਿਖਾ ਮੇ ਕੋ ਸਲਵਾਰ ਯਾਰ ਲਾਹ ਸਲਵਾਰ ਦਿਖਾ ਚੈੱਕ ਚੈੱਕ ਕਰ ਲਈ ਚੈੱਕ ਆਵਾ ਜਲ ਦੇ ਪਹਿਲੇ ਫਰੂਟ ਗੇਨ ਨੂੰ ਮਾਲੀ ਕੁਛ ਕੇ ਸੁਣ ਇਹਦਾ ਗੱਲ ਤਾਂ ਠੀਕ ਤੇ ਮੈਂ ਵੀ ਇਹ ਥਾਈ ਬੇਲ ਭਰੇ ਜਲ ਮਾਨ ਦੇ ਕੋਆ ਕੋ ਹਵਾ ਹਾਂ कोई मोबाइल नंबर शंबर कहना आई चाहिए नहीं ना अच्छा पर लफू की चावे तो गाल बात कमाल है कोई ना यार तू कौन लाऊं अस्सलाम वालेकुम सर क्या हाल है माल्ट की मिले खड़े सही उड़ ले भर ले कोई यार हल्का हल्का हाथ रख यार 150 रुपए का मरीज बंदा खावणे हां मरीज का खावणे तू बाहर पानी यार अमरूद अमरूद 200 रुपए में 84 लाड़ है लाड़ का 200 रुपए किलो जी इरा महंगा लाड़ का फिर इनु क्या देवे स्ट्रॉबेरी ए किमे 400 रुपए भाई 400 रुपए किलो ਉਹ ਯਾਰ ਤੂੰ ਬਿਮਾਰ ਹੈ ਚਲੋ ਖਾ ਸਾ ਤਾਂ ਚੱਲੇ ਫਤੇ ਰਹੋ ਤਾਂ ਕਰ ਰਹਾ ਮੇਰਾ ਯਾਰ ਬੜਾ ਸ਼ਰਮੀਲਾ ਹੈ ਦੇਖੋ ਵਲੋਗ ਹੀ ਨਹੀਂ ਆਂਦਾ ਗੱਲੀ ਚੈੱਕ ਕਰੋ ਸੀ ਗੱਲੀ ਤੇ ਮੇਰੀ ਡਰਾਈਵਰ ਚੈੱਕ ਕਰੋ ਇੱਕ ਹੱਥ ਨਾਲ ਤੁਹਾਡੇ ਖਾਤਰ ਮੈਂ ਵਿਊਵਰ ਇਤਨੀ ਮਿਹਨਤ ਕਰ ਰਿਹਾ ਵਦਾ ਤੇ ਤੁਸੀਂ ਹੁਣ ਜੇ ਅਗਰ ਲਾਈਕ ਨਾ ਕਰੋ ਤਾਂ ਤੁਹਾਡੀ ਮਰਜ਼ੀ ਹੈ ਇਹਨੇ ਪੈਟਰੋਲ ਬੰਦ ਕਰੂੰ ਸਹੀ ਉਹ ਯਾਰ ਇਹਦੇ ਹਾਂ ਯਾਰ ਅਸਲਾਮੁ ਅਲੈਕੁਮ ਤਬੀਅਤ ਖਰਾਬ ਹੈ ਦੋਸਤੀ ਵੀ ਅਸੀਂ ਅਕਬਰ ਅਲੀ ਸੀ ਤੇ ਅਸੀਂ ਹਸਨੈਨ ਭਾਈ ਜਿਹੜੇ ਕਿ ਅੱਗੇ ਅਸਾਂ ਘਰ ਆਖ ਕੇ ਆਇਆ ਸੀ ਕਿ ਬਿਮਾਰ ਰਹਿਣ ਪਏ ਜੇ ਤਬੀਅਤ ਖਰਾਬ ਹੈ ਇਹਨਾਂ ਦਾ ਮਸਲਾ ਕਿਆ ਹੈ ਉਹ ਮੈਂ ਤੋਂ ਵਾਪਸੀ ਘਰ ਵਾਂਦੇ ਸੀ ਅਸਾਂ ਫਿਰ ਵਕਤ ਦੇਸੇ ਨਾ ਗੱਪ ਸ਼ਪ ਲਾ ਕੇ ਦੇਸੇ ਸਾਰਾ ਮਸਲਾ ਪੁੱਛ ਗਈ ਦੇਸੇ ਅਤੇ ਦੁਆ ਹੈ ਕਿ ਅੱਲਾਹ ਤਾਲਾ ਇਹਨਾਂ ਕੋਲ ਸਿਹਤ ਦੇਵੇ ਅਤੇ ਜਿਹੜਾ ਇਹਨਾਂ ਦਾ ਮਸਲਾ ਹੈ ਉਹਦੇ ਕੋਲ ਅੱਲਾਹ ਤਾਲਾ ਇਹਨਾਂ ਕੋਲ ਬਚਾਵੇ ਆਮੀਨ ਅਤੇ ਪਲੀਜ਼ ਤੁਸੀਂ ਵੀ ਕਮੈਂਟ ਵਿੱਚ ਜ਼ਰੂਰ ਦੁਆ ਕਰੇ ਸੋ ਅਤੇ ਇਹਨਾਂ ਦੇ ਹੱਕ ਵਿੱਚ ਜ਼ਰੂਰ ਦੁਆ ਕਰੇ ਸੋ ਅੱਲਾਹ ਤਾਲਾ ਇਹਨਾਂ ਕੋਲ ਬਚਾਵੇ ਮਜ਼ੀਦ ਤੋਂ ਘਰ ਵਿੱਚ ਦੱਸਿਆ ਸਾ ਇਹਨਾਂ ਦਾ ਕਿਆ ਮਸਲਾ ਹੈ ਪਿਆ ਇਹ ਭਾਈ ਸ਼ੌਕਤ ਜੀ ਹੈ ਇਹ ਭਾਈ ਹਸਨੈਨ ਅਤੇ ਇਹ ਭਾਈ ਅਕਬਰ ਅਲੀ ਇੱਕ ਸਾਰਾ ਹੋਰ ਵੀਰਾ ਹੈ ਪਿਆ ਭਾਈ ਹਸਨ ਰਜ਼ਾ ਲੇਕਿਨ ਉਹ ਆਪਣੀ ਸ਼ੋਪ 'ਤੇ ਹਨ ਉੱਥੇ ਕਰੇ ਨੇ ਕੰਮ ਇਲੈਕਟ੍ਰੀਸ਼ਨ ਦਾ ਅਤੇ ਪਰ ਉਹਨਾਂ ਨਾਲ ਮੁਲਾਕਾਤ ਨਹੀਂ ਹੋ ਸਕੀ ਇਨ ਚਲਾ ਕੋਸ਼ਿਸ਼ ਕਰੇਸੂ ਅਗਰ ਟਾਈਮ ਲੱਗਾ ਤਾਂ ਉਹਨਾਂ ਕੋਲ ਹੀ ਵੈਸੋ ਫਿਰ ਵਕਤ ਇੱਥੋਂ ਹੁਣ ਚੱਲਦੇ ਹਾਂ ਵਾਪਸੀ ਅਤੇ ਇੱਕ ਨੂੰ ਕੰਮ ਸ਼ਹਿਰ ਬਾਜ਼ਾਰ ਦੇ ਉਚੜ ਕੇ ਰਹੇ ਨੇ ਅਤੇ ਇਹਨੇ ਚਲਾ ਤੋਂ ਉਹ ਵੀ ਲਿਖੇ ਸੂ ਸ਼ੁਕਰੀਆ ਸਰ ਹਜ਼ੂਰੇ ਵਾਲਾ ਅੱਛਾ ਬਾਈ ਹਸਨੈਨ ਇਹ ਸਰ ਤੁਹਾਡੇ ਵਾਸਤੇ ਫਰੂਟਸ ਸੋ ਇਹਨਾਂ ਕੋ ਖਾਓ
ਤੁਹਾਡੀ ਜਾਨ ਬਿਲਕੁਲ ਕਮਜ਼ੋਰ ਥੀ ਗਈ ਹੈ। ਦੋਸਤੋ ਇਹਨਾਂ ਦਾ ਰੰਗ ਇਹਦਾ ਪਿਆਰਾ ਹੈ ਬੇਹੱਦ ਤੇ ਬਿਹਤਰੀਨ ਹਨ ਪਏ ਤੰਦਰੁਸਤ, ਲੇਕਿਨ ਇਸ ਟਾਈਮ ਇਹਨਾਂ ਦੀ ਕੰਡੀਸ਼ਨ ਬਿਲਕੁਲ ਨਾਰਮਲ ਹੈ। ਦੇਖੋ ਰੰਗ ਵੀ ਇਵੇਂ ਪਿੱਕਾ ਪਿੱਕਾ ਤੇ ਯਾਨੀ ਕਿ ਨਾ ਬਿਲਕੁਲ ਕਮਜ਼ੋਰ ਹੋ ਗਏ। ਪਰ ਇਹ ਇਹਨਾਂ ਫਰੂਟਸ ਤੁਸੀਂ ਖਾਣੇ ਸੀ, ਜਿਹੜੀ ਆਪਦੀ ਜਾਨ ਬਣਾਓ। ਠੀਕ ਹੈ, ਜ਼ਰੂਰ ਯਾਦ ਕਰੇ ਸੋ, ਜ਼ਰੂਰ ਠੀਕ ਹੋ ਗਿਆ ਸੀ, ਤੁਹਾਨੂੰ ਮੈਂ ਯਾਦ ਰੱਖੇ ਸੋ। ਬੋਤਲ ਪੀਤੀਆਂ ਨੇ ਹੁਣ ਤਲਬ ਗਏ ਨੀ, ਚੱਲ ਜੀ ਮੈਂ ਗੇਰ ਕੋਲ ਲੰਘਾ ਤੂੰ ਤੇ ਮੇਰਾ ਸੀ ਦਿਲ ਹਸਰਤ ਆਈ ਜੋ ਮੈਂ ਬਈ ਦੋਸਤਾਂ ਕੋ ਨਾ ਨਹਿਰ ਦਾ ਵਿਊ ਦਿਖਾਉਂ। ਚੈੱਕ ਕਰੋ ਜੀ ਪਤਾ ਨੀ ਪਾਣੀ ਕਿਉਂ ਸਮਾਂਦਾ ਵੀ ਇਹ ਨਹਿਰ ਜਿਹੜੀ ਦਰਿਆ ਨਿਕਲਦੇ ਦੋਸਤੋ ਅੱਗੂ ਸੀ ਅਸਾਂ ਆਰਾਮ ਮਾਰਨ ਪੈ ਗਏ ਖੱਚਾ ਇਸ ਗੁਰੂ ਮੈਂ ਜੀ ਵੀਡੀਓ ਦੀ ਆਵਾਜ਼ ਬੰਦ ਕਰ ਦਿੱਤੀ ਹੈ ਅਤੇ ਆਪਣੀ ਵੋਇਸ ਬਾਅਦ ਵਿੱਚ ਮੈਂ ਵੱਲਾਤ ਤੁਕ ਜੀ ਦੋਸਤੋ ਅਸਾਂ ਵੀਡੀਓ ਵਿੱਚ ਅਸੀਂ ਆਪਣੀ ਮਰ ਰੱਖੀ ਲਾਬਾਰ ਇਸ ਕੋਲੋਂ ਮੈਂ ਜੀ ਵੀਡੀਓ ਦੀ ਵੋਇਸ ਬੰਦ ਕੀਤੀ ਚਾ ਅਤੇ ਅਸਾਂ ਜੀ ਸਭ ਕੁਝ ਲੱਗੀ ਵਧੀਆ ਜੀ ਬੁੱਕ ਅਸਾਂ ਜੀ ਹੁਣ ਆ ਗਏ ਇੱਥੇ ਕਿ ਬਰਿਆਨੀ ਖਾਵਣ ਜੀ ਇੱਕ ਹੋਟਲ 'ਤੇ ਅਤੇ ਇੱਥੇ ਕਿ ਜੀ ਖਾਣੇ ਬਰਿਆਨੀ ਇਨਸ਼ਾਲਾ ਜੀ ਤੋਂ ਕੁਝ ਕਹਿੰਦੀ ਹੈ ਕਿਵੇਂ ਹੈ ਅੱਛੀ ਹੈ ਕੋਈ ਨਹੀਂ ਇੱਥੋਂ ਦੀ ਮਸ਼ਹੂਰ ਬਰਿਆਨੀ ਹੈ ਜੀ ਅਤੇ ਵਾਲ ਜੀ ਇੱਥੋਂ ਖਾ ਅਤੇ ਜੀ ਵਾਲੇ ਜੋ ਕੰਮ ਹਨ ਜੀ ਉਹ ਕਰਦੇ ਅਤੇ ਵਾਲ ਜੀ ਚੱਲਦੇ ਹੈ ਇਨਸ਼ਾਲਾ ਜੀ ਘਰ। ਚਸ ਕੀਤੀ ਪਈ ਸੀ ਦੋਸਤ ਬਰਿਆਨੀ ਸੀ ਆ ਚੁੱਕੀ ਸੀ ਤੁਸੀਂ ਖਾਣ ਦਿੱਤਾ ਉਹ ਜੇ ਬੇਸ ਮਿਲਾ ਨਾ ਤਾਂ ਥੋੜ੍ਹਾ ਸਾਹਬ ਖਾ ਲੂੰ ਇਕੱਲੇ ਇਕੱਲੇ ਮਜ਼ੇਦਾਰ ਇਵੇਂ ਚਸ ਕੀਤੀ ਪਈ ਮੂੰਹ ਤਾਂ ਸਾਹਮਣੇ ਕਰ ਖਾ ਤਾਂ ਕਰ ਨਾ ਸਾਹਮਣੇ ਆਪਸ ਹੀ ਆਏ ਬੈਠੇ ਆਪਣੇ ਯਾਰ ਸ਼ੌਕਤ ਨਾਇਕ ਸਾਹਿਬ ਦੇ ਕੰਢੇ ਤੇ ਕੰਮ ਸ਼ਮ ਸਾਰੇ ਸੀ ਮੁਕਾ ਗਏ ਸੀ ਅਤੇ ਹੁਣ ਜਾਏ ਬਠਿੰਡਾ ਦੇ ਕੰਢੇ ਦੇ ਕੰਢਾ ਥੀਵੇਂ ਦੇ ਅਸੀਂ ਆਪਣੇ ਰਾਹ ਦੇ ਵਿੱਚ ਜਿਹਦੇ ਆਪਾਂ ਘਰ ਵੱਲ ਬਹਿੰਦੇ ਹਾਂ ਇਹ ਉਹਨਾਂ ਸਿੰਘ ਬਾਈ ਖੜੇ ਵੇ ਹਾਈ ਸਾਹਿਬ ਕਿਉਂ ਹਾਈ ਸਾਹਿਬ ਅੱਜ ਨਹੀਂ ਆਉਣਾ ਹੁਣ ਅਸੀਂ ਲੱਗੇ ਬੈਠੇ ਅਸੀਂ ਬਾਈ ਸ਼ੋਕਤ ਸਾਹਿਬ ਦੇ ਨਾਲ ਸੀ ਗੱਪ ਸ਼ੱਪ ਨਾਇਕ ਸਾਹਿਬ ਨਾਲ ਬਸ ਇਨਸ਼ਾਅੱਲਾ ਜੀ ਵਾਲ ਨਿਕਲਦੇ ਹਾਂ ਆਪਣੇ ਘਰ ਤਕਰੀਬਨ ਮਗਰਬ ਥੀਂਦੀ ਪਈ ਨਹੀਂ ਥੋੜ੍ਹੀ ਦੇਰ ਹੀ ਬਸ ਚਲੋ ਟਾਈਮ ਲਗਾ ਕੇ ਘਰ ਪਹੁੰਚ ਜਾਊਗਾ ਜੀ ਦੋਸਤੋ ਫਰੈਂਡੇ ਸੀ ਆਪਾਂ ਸੀ ਪੁੱਜਦੇ ਪਏ ਇਸ ਟਾਈਮ ਸੀ ਘਰ ਮੋਬਾਈਲ ਸੀ ਆਪਦੇ ਹੱਲ ਕਰਾਂ ਤਾਂ ਵੱਲ ਲਾਈਟ ਵੱਜਦੀ ਅਸੀਂ ਅੱਖੀਂ ਵਿੱਚ ਤਾਂ ਗੁਰਾ ਅੱਜ ਕਿਸ਼ਨ ਵੱਲ ਨਜ਼ਰ ਨਹੀਂ ਆਉਂਦੀ ਮੋਟਰਸਾਈਕਲ ਕਿਉਂਕਿ ਮੈਂ ਨਹੀਂ ਚਲਾਈ ਅਤੇ ਹੁਣ ਆਪਾਂ ਪੁੱਜਦੇ ਪਏ ਅਸੀਂ ਘਰ ਜਿਵੇਂ ਕਿ ਆਪਾਂ ਜੀ ਆਪਣੇ ਦੋਸਤ ਨੂੰ ਅਸੀਂ ਮਿਲ ਰਹੇ ਹਾਂ
ਤੇ ਹੁਣ ਆਪਾਂ ਆਪਣੇ ਘਰ ਪੁੱਜਦੇ ਪਏ ਹਾਂ। ਤੋ ਕੁਮਾਰੀ ਮੋਟੀ ਗੱਲਾਂ ਸ਼ੇਅਰ ਕੀਤੀਆਂ ਸੀ, ਦੱਸਿਆ ਸੀ, ਦਿਖਾਇਆ ਸੀ। ਇਹ ਸੀ ਮੇਰਾ ਯਾਰ ਆਵੇ ਸੀ ਅਤੇ ਇਹਦਾ ਜਿਹੜਾ ਮਸਲਾ ਇਹ ਸੀ, ਮੈਂ ਜ਼ਿਆਦਾ ਸ਼ੇਅਰ ਤਾਂ ਨਹੀਂ ਕਰਾਂਦਾ ਕਿਉਂਕਿ ਬੰਦਾ ਅੱਛਾ ਨਹੀਂ ਲੱਗਦਾ ਕਹਿੰਦਾ ਕੋਈ ਮਸਲਾ ਜਾਂ ਬੰਦਾ ਕੋਈ ਸ਼ੇਅਰ ਕਰੇ। ਮਸਲਾ ਸੀ ਹੁੰਦਾ ਇਹ ਕੋਈ ਦਿਲ ਦੇ ਵਾਲਾਂ ਦਾ ਕੋਈ ਸੀਰੀਅਸ ਇਸ਼ੂ ਹੈ ਸੀ, ਬਸ ਇਹੋ ਕੋਈ ਤੁੱਕ ਦੱਸੇ ਸੂੰ। ਅਤੇ ਬਾਕੀ ਪਲੀਜ਼ ਦੁਆ ਕਰੇ ਸੋ ਉਹਨਾਂ ਵਾਸਤੇ, ਪਲੀਜ਼ ਦੁਆ ਕਰੇ ਸੋ ਕਿ ਅੱਲਾਹ ਤਾਲਾ ਉਹਨਾਂ ਨੂੰ ਤੰਦਰੁਸਤੀ ਦੇਵੇ, ਸਿਹਤ ਦੇਵੇ ਅਤੇ ਤਾਂ ਕਿ ਉਹਨਾਂ ਇਸ ਗੰਦੀ ਮੁਸੀਬਤ ਤੋਂ ਬਚ ਸਕੇ ਅਤੇ ਅੱਲਾਹ ਤਾਲਾ ਉਹਨਾਂ ਨੂੰ ਮੇਰੇ ਯਾਰ ਨੂੰ ਲੰਬੀ ਜ਼ਿੰਦਗੀ ਦੇਵੇ। ਅਤੇ ਦੇਖ ਲਓ ਜੀ, ਆਪਾਂ ਹੁਣ ਘਰ ਪੁੱਜਦੇ ਪਏ ਹਾਂ, ਆਪਣੇ ਕੱਚੇ ਰਸਤੇ 'ਤੇ ਮੈਂ ਪਏ ਸੀ, ਘਰ ਦੇ ਨਜ਼ਦੀਕ ਹੀ ਹੈ। ਇਨਸ਼ਾਅੱਲਾ ਜੀ 5 ਮਿੰਟਾਂ ਬਾਅਦ ਪਹੁੰਚ ਵੈਸੂ। ਮੈਂ ਖਾਈ ਦੋਸਤਾਂ ਨਾਲ ਗੱਲਬਾਤ ਸ਼ੇਅਰ ਕਰੂੰ ਚਾਹ ਅਤੇ ਵਲੋਗ ਦੀ ਐਂਡ ਕਰੂੰ ਚਾਹ ਅਤੇ ਦੋਸਤਾਂ ਨੂੰ ਦੱਸਾਂ ਚਾਹ। ਅੱਜ ਦੀ ਰੂਟੀਨ ਇਹੋ ਕੁਝ ਹੋਵੇ ਸੀ, ਸਾਰਾ ਦਿਨ ਇੱਥੇ ਮਸਰੂਫ ਰਹਿਣ ਤੁਹਾਨੂੰ ਸ਼ੇਅਰ ਕੀਤਾ ਸੀ। ਵੀਡੀਓ ਅੱਛੀ ਲੱਗੀ ਤਾਂ ਲਾਈਕ ਕਰੇ ਸੋ, ਸ਼ੇਅਰ ਕਰੇ ਸੋ ਅਤੇ ਸਾਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੇ ਸੋ। ਅਤੇ ਇਨਸ਼ਾਅੱਲਾ ਜੀ ਮਿਲਦੇ ਹਾਂ ਸਵੇਰੇ ਨਵੇਂ ਵਲੋਗ ਦੇ ਨਾਲ। ਜੇ ਲਾ ਜ਼ਿੰਦਗੀ ਰੱਖੀ ਤਾਂ ਆਪਦਾ ਡੇਢੇ ਸਾਰਾ ਖਿਆਲ ਰੱਖੇ ਸੋ।